ਪਟਿਆਲਾ ਵਿੱਚ ਨਾਕੇਬੰਦੀ ਦੌਰਾਨ ਬਖਸ਼ੀਵਾਲ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਸ਼ੱਕ ਦੇ ਆਧਾਰ ਉੱਤੇ ਕਾਬੂ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ SPD ਮਨਜੀਤ ਸਿੰਘ ਨੇ ਦੱਸਿਆ ਹੈ ਕਿ ਇਹਨਾਂ ਚੋਰਾਂ ਪਾਸੋਂ ਇੱਕ LCD, ਦੋ ਗੈਸ ਸਿਲੰਡਰ ਅਤੇ ਹੋਰ ਵੀ ਕੀਮਤੀ ਇਲੈਕਟ੍ਰੋਨਿਕ ਸਮਾਨ ਬਰਾਮਦ ਹੋਇਆ। ਫਿਲਹਾਲ ਅਦਾਲਤ ਪਾਸੋਂ ਆਰੋਪੀਆਂ ਖਿਲਾਫ਼ 2 ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ ਗਿਆ। ਪੁਲਿਸ ਦਾ ਮੰਨਣਾ ਹੈ ਕਿ ਹੋਰ ਵੀ ਚੋਰੀ ਕੀਤੇ ਸਮਾਨ ਦੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਮਲਕੀਤ ਸਿੰਘ ਅਤੇ ਸੁਰੇਸ਼ ਕੁਮਾਰ, ਇਹ 17 ਈਅਰ ਦਾ ਬੱਚਾ ਸੀਗਾ, ਜਿਹੜੇ 6-9 ਨੂੰ ਪਕੜੇ ਗਏ। ਇਹਨਾਂ ਕੋਲੋਂ LCD, ਮੂਵੀ ਕੈਮਰੇ, ਸਿਲੰਡਰ ਅਤੇ ਹੋਰ ਸਮਾਨ, ਕਾਫੀ ਇਲੈਕਟ੍ਰੋਨਿਕ ਕੀਮਤੀ ਸਮਾਨ ਬਰਾਮਦ ਹੋਇਆ। ਇਹਨਾਂ ਦਾ ਪੁਲਿਸ ਰਿਮਾਂਡ 2 ਦਿਨ ਦਾ ਹੋ ਰਿਹਾ। ਉਮੀਦ ਹੈ ਵੀ ਇਹਨਾਂ ਤੋਂ ਹੋਰ ਚੀਜ਼ਾਂ ਬਰਾਮਦ ਹੋਣਗੀਆਂ। ਸਰ, ਇਹਨਾਂ ਦੇ ਖਿਲਾਫ਼, ਦੋਨਾਂ ਦੇ ਖਿਲਾਫ਼ ਪਹਿਲਾਂ ਵੀ ਪਰਚੇ ਆ, ਕੁਛ ਕੀ ਅਤੇ ਇਹਨਾਂ ਦੇ ਨਾਮ ਕੀ ਆ? ਨਾਮ ਇਹਨਾਂ ਦੇ ਮਲਕੀਤ ਸਿੰਘ ਅਤੇ ਸੁਰੇਸ਼ ਕੁਮਾਰ ਆ। ਉਹ ਅਸੀਂ ਥਾਣੇ ਤੋਂ ਰਿਪੋਰਟ ਲੈ ਰਹੇ ਹਾਂ ਵੀ ਇਹਨਾਂ ਦਾ ਬੈਕਗਰਾਊਂਡ ਪਿਛਲਾ ਕੀ ਆ, ਕਿਉਂਕਿ ਪਹਿਲਾਂ ਇਹ ਹੋਰ ਕਿਤੋਂ ਦੇ ਰਹਿਣਾ, ਹੁਣ ਇੱਥੇ ਝੇਲਾ ਰੋਡ ਆ ਕੇ ਰਹਿ ਰਹੇ। ਅਤੇ ਨਾਕੇ ਦੇ ਦੁਕਾਨ ਕਿ ਗੁਪਤ ਸੂਚਨਾ ਦੇ ਆਧਾਰ 'ਤੇ ਇਹਨਾਂ ਨੂੰ ਫੜਿਆ ਗਿਆ ਜੀ? ਗਸਤ ਦੌਰਾਨ ਆਪਣੇ ਖੜ੍ਹੇ ਸੀਗੇ ਉੱਥੇ, ਇਹਦੇ ਇਹਨਾਂ ਤੋਂ ਔਜ਼ਾਰ ਮਿਲੇ ਜਿਹੜੇ ਚੋਰੀ ਦੇ ਆ, ਸ਼ੱਕ ਦੀ ਬਰਾਮਦ ਦੇ ਨਾਲ ਫੜਿਆ ਗਿਆ। ਜਦੋਂ ਅੱਗੇ ਪੁੱਛਗਿੱਛ ਕੀਤੀ, ਇਹਨਾਂ ਤੋਂ ਰਿਕਵਰੀਆਂ ਹੋਈਆਂ, ਜਿਹੜੀਆਂ ਕਿ ਬੀਬੀਪੁਰ ਪਿੰਡ 'ਚ ਚੋਰੀ ਹੋਈ ਸੀਗੀ। ਸਰ, ਇਹ ਚੋਰੀ ਕਰਕੇ ਕੀ ਵੇਚਦੇ ਉਸਦੇ ਸੀ ਉਸ ਸਮਾਨ? ਉਹ ਵੇਚ ਉਹ ਹਜੇ ਤਫਤੀਸ਼ ਚੱਲ ਰਹੀ ਹੈ ਸਾਡੀ, ਤਫਤੀਸ਼ ਦਾ ਪਾਰਟ ਹੈ, ਕਿੱਥੇ ਵੇਚਦੇ ਹੋ ਗਏ ਰਿਕਵਰੀ ਕਰਾਓ।